कांगर नाव लंघे है का तसागर। कहते दसो कागजा की बेड़ी सागर किवें लंघूगी, हो जाओगे पार चढ़ के कागजा दी किश्तियां ते। कांगर नाव लंघे है का तसागर ब्रिथा कथत हम तरते। जेड़े कहिंदे असीं तर जावांगे, कहिंदे रहिंदे ना हम तरते नूं तर जाओगे असीं, थोड़ा तां बोला बाबा है। उन्हां दी कथनी गुरु जी कहिंदे व्यर्थ है। व्यर्थ भाव के ये लोग मिथ्या गल्लां करदे है, वह जाने कि गलत गल करता है, व्यर्था गल है वो। जिहड़ा कहिंदा मैं परमात्मा नूं छड्ड के किसी होर नूं पूज के तर जूं, उन्हां दी कहिणी व्यर्थ है। ब्रिथा कथत हम तरते, जिहड़े आकड़ च कहिंदे तर जाओगे असीं, सानूं ला दू लाला पार, सानूं ला दू बड़भागू पार, सानूं ला दू फलाना पीर पार, सानूं फलाना देवता पार ला दू। गुरु जी कहिंदे डुब जाओगे कागजां दीआं किश्तियां ते चढ़ के, डुब जाओगे, तुहाडीआं कहिणीआं व्यर्थ है। हे किते नहीं लिखिआ भी कोई होर पार ला दू सानूं, ना इको ही आ तां इक अकाल पुरख। सो इदां इह हैंकड़ छड्ड दईए भाई, छड दे पखंडवाद, ये कोई नहीं तार सकता। बाकी तारना तो किसी ने की है, वह तो कल ही सुन लिया ही तुसी भी इतने परमात्मा तो बिना होर कोई शक्ति है ही नहीं। तो कल हो गया सी ना विस्तार, सरबंग सच है एक है दूजा ना ही कोई। तो कई तो देखे मैं जाने कि अणहोए बाबे पीर बड़े चलते है, अणहोए होए नहीं अणहोए। तुम कहोगे अणहोए किवें हो जाएंगे, हो जाते हैं। एक तुम देसी जी कहानी सुनावा समझण वास्ते गल, की होया जी कोई चलाक जिहा बंदा तुरिया जांदा सी किसे पासे, इक उहदे नाल होर सी। उह कहिंदा वी तैनूं दिखावां दुनिया केड्डी कमली है, कहिंदे आपां दुनिया नूं कमली बना के दिखाईए, तैनूं दिखावां दुनिया कमली किवें बनाई दी। उह कहिंदा दिखाओ, कहिंदा पहली गल तां इह वी तूं मेरे मगर लगी, जिवें मैं करूं तूं उवें करी, तैनूं दिखाउणे आ। फिर कहिंदा चंगा, तुरेगी तुरेगी अग्गे किते कोई मझ तुरी जांदी है, मझ ने गोहा करता, उन्हें की किया उत्ते रेता पा के उहदे मत्था टेकता। गल उन्होंने बनाई, दूजा कहिंदा इत्थे मत्था टेकदे, कहिंदा आवाज आई है गोबर शाह पीर प्रगट होया, इत्थे इत्थे सुखां पूरियां होया करनगियां, धरती बोली है थां प्रगट हो गई शक्ति वाली। कहिंदे ने किसां दे थां प्रगट हो गई, थां कहिड़ी थां प्रगट हो गई, तां ते इत्थे थां प्रगट हो गई। उन्हें भी मत्था टेकता, उत्थे रुपया धरता, कोई दूर देख है माई नहीं, इत्थे पुत माता इत्थे गोबर शाह पीर प्रगट हो गए, सुखां पूरियां होईआं करने। कहिंदे स्थान बनाओ, मेरा मेला लाया करो। चलो माई मत्था टेक के बाकी गाहां जा दस्सिआ, पांच सत्त माईआं नूं आ गईआं, दो भाई आ गए, होर आ गए, कुछ फंड इकट्ठा हो गया, एक मंजिल दो मंजिल हौली हौली पांच सत्त मंजिलां बन गईआं, मेला लगन लग गया। उत्ते मोटक लिखता जारा पीर गोबर शाह पीर, मेला लगन लग गया दुनिया। इत्थे कौन हो, बड़े करनी वाले हो जी गोबर शाह पीर कमली। दुनिया ने कोई पुछया नहीं गोबर शाह कित्थे होया, केड़ा पिंड दे नाते मेला लगन लग गया। बोलो सतनाम, मंजिला बना गोबर शाह पीर हो गोबर शाह। अज में गूगा है भी गोबर शाह पीर है, गूगा कौन है, गोबर शाह पीर। गूगा कोई हो ही नहीं, भाव अर्थ गूगा कोई होया नहीं, गूगा ना कौन कहता गूगा होया, गूगा हो ही नहीं। तुसी कहो कमाल है अणहोए, प्रमाण दिना तां मैं सूत दिना। इहदा मिथ्यास की है, मैथालोजी समझदे हो ना, मिथ्यास उह मिथ्यास है जानी कि सुनाउणा है वी तुसी आपे बुझ लिओ वी होया कि नहीं होया। कहिंदे गूगे दी मां दा नां सी बाशल, कहानी कहिंदी है, कहानी है भाव इक। अच्छा बाशल कहिंदे गोरख दी सेवा करदी रही 12 साल। अच्छा फिर 12 साल मगरों की होया, कहिंदे 12 साल मगरों गोरख ने पुछया बाशल नूं भी माई तू सेवा करन दी इच्छा दस की है। इह कहिंदी जी मैनूं तां पुत्तर दी इच्छा है। कहिंदे गोरख ने कन्नां दी मैल कढ के देती, दोनों कन्नां दी मैल कढ के गोली बना के देती, कहिंदे माई खा ली। कहिंदे बाशल ने गोरख दे कन्नां दी मैल खा ली, कहिंदे साल मगरों गुग्गा जम पिया। बोलो सतनाम श्री वाह, लिखिया होया। हुण तुसीं दस दे वी कन्नां दी मैल तों काका जम सकदा है, इहदा मतलब होया ही नहीं। गुग्गे दे प्यो दा की नाम है, गुग्गा सन ऑफ गोरख दे कन्नां दी मैल, इही लिखांगे प्यो दा नाम। तां फिर हुण कन्नां दी मैल तों बच्चे दा जन्म हो सकदा, दस्सो मैनूं माड़ा जिहा। गुग्गा कन्नां दी मैल तों जम्मिआ, गोरख दे कन्नां दी मैल तों। असीं मन्नी जांदी है कमली दुनिया,
ਅੱਬਾ ਬਹੁਤੇ ਸਿੱਖ ਕਹਾਉਣ ਵਾਲੇ ਵੀ ਤੁਰੇ ਫਿਰਦੇ ਨੇ, ਕਈ ਤਾਂ ਸ਼ਰਮਲਾਤੀ ਗਾਤਰਿਆਂ ਵਾਲੇ ਵੀ ਤੁਰੇ ਫਿਰਦੇ ਨੇ। ਤੇ ਲੀਡਰਾਂ ਨੂੰ ਤਾਂ ਸ਼ਰਮ ਹੁੰਦੀ ਨਹੀਂ, ਜਿੱਥੇ ਚਾਰ ਇਕੱਠ ਹੋਵੇ ਉੱਥੇ ਵਗ ਜਾਂਦੇ ਹੁੰਦੇ ਆ। ਬੋਲੋ ਸਤਨਾਮ। ਇਹ ਤਾਂ ਬੇਇੱਜ਼ਤੀ ਪਰੂਫ ਹੁੰਦੇ ਆ ਨਾ, ਬੇਇੱਜ਼ਤੀ ਪਰੂਫ ਸਮਝ ਕੇ ਨਾ, ਵਾਟਰ ਪਰੂਫ ਹੁੰਦਾ ਜਿਵੇਂ, ਸਾਊਂਡ ਪਰੂਫ ਹੁੰਦਾ ਜਿਵੇਂ, ਜਿਹੜਾ ਲੀਡਰ ਹੁੰਦਾ ਇਹ ਬੇਇੱਜ਼ਤੀ ਪਰੂਫ ਹੁੰਦਾ, ਜੋ ਮਰਜ਼ੀ ਕਹੀ ਚਲੋ ਦੰਦ ਕੱਢ ਲੈਣੇ। ਬੋਲੋ ਸਤਨਾਮ। ਕਰਦੇ ਨੇ ਬਸ। ਚੱਲ ਲੀਡਰਾਂ ਨੂੰ ਤਾਂ ਸ਼ਰਮ ਹੁੰਦੀ ਨਹੀਂ, ਉਹ ਤਾਂ ਜਿੱਥੇ ਇਕੱਠ ਹੋਵੇ ਵਗ ਜਾਂਦੇ ਆ। ਸੋਚੋ ਜ਼ਰਾ, ਅਤੇ ਅਸੀਂ ਕਾਹਦੇ ਵਾਸਤੇ ਤੁਰੇ ਫਿਰਦੇ ਹਾਂ? ਸ਼ਰਮ ਸਾਨੂੰ ਮਾੜੀ ਮੋਟੀ ਕੋਈ, ਇਹ ਹਲੂਣਾ ਦਿੱਤਾ ਜਾ ਰਿਹਾ ਸ਼ਰਮ ਸਾਨੂੰ। ਕੀ ਗੂਗਾ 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 ਲਾਈਏ, ਕਿਹੜਾ ਗੂਗਾ, ਕਿੱਥੇ ਹੈ ਗੂਗਾ? ਕੀ ਗੋਰ ਕੀ ਕੰਨਾਂ ਦੀ ਮੈਲ ਤੋਂ ਬੱਚਾ ਪੈਦਾ ਹੋ ਸਕਦਾ? ਤੁਸੀਂ ਵਿਚਾਰ ਕਰ ਲਓ, ਬਾਣੀ ਨੂੰ ਪੁੱਛ ਲੈਣੇ, ਜੈਸੇ ਮਾਤਾ ਪਿਤਾ ਬਿਨਾ ਬਾਲ ਨਾ ਹੋਈ। ਗੁਰੂ ਸਾਹਿਬ ਕਹਿੰਦੇ ਮਾਤਾ ਪਿਤਾ ਤੋਂ ਬਿਨਾ ਬੱਚਾ ਪੈਦਾ ਨਹੀਂ ਹੋ ਸਕਦਾ। ਬੋਲੋ ਸਤਨਾਮ। ਲੈ ਲਓ ਫੈਸਲਾ, ਸੋਚੋ ਜਰਾ। ਫਿਰ ਕਹਿੰਦੇ ਲਓ ਜੀ, ਹੁਣ ਗੁੱਗੇ ਦਾ ਪਿਓ ਨੀ ਮਾਂ ਹੈ, ਇਹਦਾ ਪਿਓ ਤਾਂ ਹੈ ਨੀ, ਕੋਈ ਕੰਨਾਂ ਦੀ ਮੈਲ ਤੋਂ ਜੰਮੇ। ਇੱਕ ਥਾਂ ਤੇ ਮੈਂ ਗੱਲ ਕਹੀ, ਇੱਧਰ ਜੇ ਦਵਾਨ ਸੀ ਸਾਡੇ ਪਮਾਲ ਦੇ ਕੋਲੇ, ਜੇ ਕੋਈ ਇੱਧਰ ਤੁਹਾਡੇ ਖੰਡ ਜਾ ਵਾਹ ਵਾ, ਇਹ ਮੈਂ ਕਹਾਣੀ ਸੁਣਾਈ ਜਦੋਂ ਤੇ ਮੇਰੇ ਕੋਲ ਇੱਕ ਮਗਰੋਂ ਆ ਗਿਆ ਪੁੱਛਰਿਆ ਜਾ, ਵੀ ਜੇ ਤਾਂ ਢੰਗ ਨਾਲ ਗੱਲ ਕਰੇ ਵੀ, ਫਿਰ ਤਾਂ ਮੈਂ ਵੀ ਢੰਗ ਨਾਲ ਹੀ ਕਰਦਾ, ਨਹੀਂ ਮੇਰਾ ਸੁਭਾਅ ਵੀ ਸਿੱਧਾ ਹੀ ਹੈ, ਸਿੱਧਾ ਹੀ ਆਪਾਂ ਹੋ ਜਾਈਦਾ। ਚੌਧਰੀ ਸੀ ਜਾਣੀ ਕਿ ਗੂਗੇ ਵਾਲਾ, ਉੱਥੇ ਇੱਕ ਚੌਧਰੀ ਆ ਗਿਆ, ਕਹਿੰਦਾ ਤਾਂ ਤੂੰ ਨਿੰਦਾ ਕਰਤੀ, ਇਹ ਤਾਂ ਬੜਾ ਜ਼ਾਰਾ ਪੀ ਰਿਹਾ ਹੈ। ਮੈਂ ਕਿਹਾ ਜ਼ਾਰਾ ਪੀ ਰਿਹਾ? ਮੈਂ ਕਿਹਾ ਇਹ ਕੌਣ ਸੀ? ਜਦੋਂ ਦੱਸਿਆ ਮੈਂ ਇਹਦਾ ਤਾਂ, ਤੇ ਕਹਿੰਦਾ ਨਹੀਂ ਗੂਗਾ ਤਾਂ ਚੌਹਾਨ ਸੀ। ਮੈਂ ਗੂਗਾ ਚੌਹਾਨ ਸੀ, ਪਿਓ ਦਾ ਨਾਂ ਕੀ ਸੀ? ਕਹਿੰਦਾ ਹਾਂ ਤਾਂ ਮੈਨੂੰ ਪਤਾ ਨਹੀਂ। ਮੈਂ ਜੇ ਤੈਨੂੰ ਪਿਓ ਨਹੀਂ ਪਤਾ, ਗੋਤ ਤੈਨੂੰ ਕਿੱਥੋਂ ਪਤਾ ਲੱਗ ਗਿਆ? ਬੋਲੋ ਸਤਨਾਮ। ਤੁਰ ਗਿਆ ਫਿਰ ਕਣਜੀ ਝਾੜ ਕੇ, ਤੇ ਬੋਲਿਆ ਵੀ ਮੈਂ ਆਈ ਸੁਭਾਅ। ਮਹਾਂ ਬੂਝੜਾ, ਤੈਨੂੰ ਪਿਓ ਦਾ ਨਾਂ ਤਾਂ ਪਤਾ ਨਹੀਂ, ਤੈਨੂੰ ਗੋਤ ਦਾ ਕਿੱਥੋਂ ਪਤਾ ਲੱਗ ਗਿਆ? ਗੋਤ ਕਿੱਥੋਂ ਆ ਗਿਆ? ਉਹ ਪਿਓ ਤਾਂ ਹੈ ਨਹੀਂ। ਉਦੋਂ ਤੁਰ ਗਿਆ ਫਿਰ ਚੌਧਰੀ, ਆਇਆ ਸੀ ਚੜ ਕੇ ਇੱਕ ਮੇਰੇ ਤੇ, ਤੁਰ ਗਿਆ ਫਿਰ। ਮਹਾਂ ਗੱਲ ਦਾ ਜਵਾਬ ਦੇ ਕੇ ਜਾ, ਜਿਸ ਗੁਰੂ ਨੇ ਸਰਬੰਸ ਵਾਰਤਾ ਸਾਡੇ ਵਾਸਤੇ, ਪੁੱਤ ਵਾਰਤੇ, ਉਹਨਾਂ ਦੀ ਅਸੀਂ ਗੱਲ ਨਹੀਂ ਮੰਨੀ, ਯਾਦ ਨਹੀਂ, ਅਣ ਹੋਏ ਪੀਰ ਬਣਾ ਲਏ ਅਸੀਂ, ਅਣ ਹੋਏ ਪੀਰ ਮੰਨ ਲਏ, ਅਣਖ ਸਾਡੀ ਮਰ ਗਈ, ਸਾਡੀ ਅਣਖ ਸਾਡੀ ਮਰ ਗਈ। ਸੋਚੋ ਜਰਾ, ਪਿਓ ਦੱਸੋ ਕੌਣ ਹੈ? ਪਿਓ ਹੈ ਨਹੀਂ, ਦੱਸੋ ਗੋਤ ਕਿੱਥੋਂ ਆਇਆ ਫਿਰ? ਪਿਓ ਤਾਂ ਹੈ ਨਹੀਂ। ਚਲੋ ਤੁਰ ਗਿਆ ਉਹ ਤਾਂ। ਕਹਿਣ ਦਾ ਭਾਵ ਕੀ ਹੈ ਵੀ ਏਦਾਂ ਇਹ ਝੂਠੀ ਹੋ ਗਈ ਨਾ ਕਹਾਣੀ, ਸਿੱਧ ਹੋ ਗਿਆ ਹੋਵੇ। ਅੱਗੇ ਸੁਣ ਲਓ, ਕੱਚੀ ਕਹਾਣੀ ਹੈ ਸਾਰੀ, ਮੈਥਾਲੋਜੀ ਮਿਥਿਹਾਸ। ਚਲੋ ਜੀ, ਕਹਿੰਦੇ ਸਾਲ ਮਗਰੋਂ ਗੁੱਗੇ ਦਾ ਜਨਮ ਹੋ ਗਿਆ, ਗੁਰਖ ਦੇ ਕੰਨਾਂ ਦੀ ਮੈਲ ਖਾਲੀ ਜਦੋਂ, ਕਹਿੰਦੇ ਤੋਂ ਗੁੱਗਾ ਹੋ ਗਿਆ ਜਵਾਨ, ਫਿਰ ਕੀ ਕਰਨੀ ਕੀਤੀ ਆ? ਸੁਣ ਲਿਓ ਕਹਾਣੀ ਹੈ ਸਾਰੀ ਗੱਪ। ਅੱਗੇ ਆਪਦੀ ਮਾਸੀ ਦੇ ਮੁੰਡਿਆਂ ਨਾਲ ਲੜ ਪਿਆ, ਆਹ ਦੇਖ ਲਓ ਬਹਾਦਰੀ, ਦੋ ਮਾਸੀ ਦੇ ਮੁੰਡੇ ਮਾਰਤੇ, ਬੱਲੇ ਬੱਲੇ ਬੱਲੇ, ਦੇਖਿਆ ਬਹਾਦਰੀ, ਦੇਖਿਆ ਕਰਨੀ। ਜਦੋਂ ਕਹਿੰਦੇ ਮਾਸੀ ਦੇ ਮੁੰਡੇ ਮਾਰਤੇ, ਕਹਿੰਦੇ ਮਾਸੀ ਲਾਂਭਾ ਲੈ ਕੇ ਆਈ ਗੁੱਗੇ ਦੀ ਮਾਂ ਕੋਲੇ, ਵੀ ਤੇਰੇ ਪੁੱਤ ਨੇ ਮੇਰੇ ਦੋ ਪੁੱਤ ਮਾਰਤੇ। ਕਹਿੰਦੇ ਗੁੱਗੇ ਦੀ ਮਾਂ ਨੇ ਗੁੱਗੇ ਨੂੰ ਘਰੋਂ ਕੱਢਤਾ, ਗੁੱਗੇ ਨੂੰ ਘਰੋਂ ਕੱਢਤਾ, ਕਹਿੰਦੇ ਘਰੋਂ ਕੱਢਤਾ, ਕਹਿੰਦੇ ਤੇ ਗੁੱਗਾ ਕਹਿੰਦੇ ਧਰਤੀ ਵਿੱਚ ਧਸ ਗਿਆ। ਧਰਤੀ ਵਿੱਚ ਧਸਣ ਦਾ ਭਾਵ ਕਹਾਣੀ ਇਹੀ ਕਹਿ ਸਕਦੀ ਹੈ ਕਿ ਖੂਹ 'ਚ ਛਾਲ ਮਾਰੀ ਹੋਈ। ਧਰਤੀ ਧਸਣ ਦਾ ਹੋਰ ਕੀ ਅਰਥ, ਮਾਂ ਨੇ ਘਰੋਂ ਕੱਢਤਾ, ਖੂਹ 'ਚ ਛਾਲ ਮਾਰੀ ਹੋਈ। ਕਹਿੰਦੇ ਗੁੱਗਾ ਧਰਤੀ ਵਿੱਚ ਧਸ ਗਿਆ, ਕਹਿੰਦੇ ਸੱਪ ਧਰਤੀ 'ਚ ਰਹਿੰਦੇ ਹੈ, ਕਹਿੰਦੇ ਗੁੱਗਾ ਵੀ ਧਰਤੀ 'ਚ ਧਸ ਗਿਆ, ਕਹਿੰਦੇ ਉੱਥੇ ਉਹਨੂੰ ਸੱਪਾਂ ਦਾ ਸਰਦਾਰ ਮੰਨ ਲਿਆ। ਐਡੀ ਮੇਰੀ ਬਾਤ ਉੱਤੋਂ ਪੈਗੀ ਰਾਤ, ਲੈ ਦੇਖ ਲਓ ਵੀ ਹੈ ਕਹਾਣੀ ਦਾ ਮੂੰਹ ਸਿਰ। ਆਹ ਕਹਾਣੀ ਮੈਂ ਦੱਸ, ਸੋਨੂੰ ਕਹਿੰਦਾ ਪੜ੍ਹਾ ਬਣਾ, ਲਿਖਤਾਂ ਮੇਰੇ ਕੋਲੇ ਪਈਆਂ, ਮੈਂ ਕੋਲੋਂ ਨਹੀਂ ਗੱਲ ਬਣਾਈ ਕੋਈ, ਲਿਖਤਾਂ ਮੇਰੇ ਕੋਲ ਨੇ, ਤੁਸੀਂ ਪੜ੍ਹਦੇ ਹੀ ਨਹੀਂ, ਤੁਸੀਂ ਤਾਂ ਬਣੀ ਬਣਾਈ ਗੱਲ ਸੁਣ ਲੈਣੇ ਹੋ। ਹਾਂਜੀ, ਗੋਬਰ ਸ਼ਾਹ ਪੀਰ ਹੋਇਆ ਜੀ, ਠੀਕ ਆ ਭਾਈ ਹੋਇਆ, ਨਾ ਤੁਸੀਂ ਪੁੱਛਣਾ ਵੀ ਕਦੋਂ ਹੋਇਆ, ਕਿੱਥੇ ਹੋਇਆ। ਸੋਚੋ ਜਰਾ, ਮਾਸੀ ਦੇ ਮੁੰਡੇ ਮਾਰਤੇ, ਮਾਂ ਨੇ ਘਰੋਂ ਕੱਢਤਾ, ਧਰਤੀ 'ਚ ਧਸ ਗਿਆ, ਲੈ ਦੱਸ ਲੈ, ਉੱਥੋਂ ਇੱਕ ਸੱਪਾਂ ਦਾ ਸਰਦਾਰ ਮੰਨ ਲਿਆ, ਕੋਈ ਮੂੰਹ ਸਿਰ ਹੈਗਾ ਕਹਾਣੀ ਦਾ, ਗੱਲਬਾਤ ਹੈ ਕੋਈ, ਦੱਸੋ। ਅਤੇ ਬਸ ਉਹੀ ਗੁਰੂ ਸਾਹਿਬ ਵਾਲਾ ਬਚਨ ਹੀ ਮੰਨ ਲਓ, ਕੋਈ ਜਿਹੜੇ ਪਰਮਾਤਮਾ ਤੋਂ ਬਿਨਾਂ ਹੋਰ ਕਿਸੇ ਨੂੰ ਮੰਨਦੇ ਹੁੰਦੇ ਹੀ ਮੂਰਖ ਹੋਤੇ ਆ ਉਹ, ਇੱਥੇ ਗੱਲ ਨਿਬੜਦੀ ਹੈ। ਪਹਿਲਾਂ ਗੁਰੂ ਅਰਜਨ ਸਾਹਿਬ ਦਾ ਬਚਨ ਯਾਦ ਹੈ ਨਾ, ਹੁਣੀ ਸੁਣਾਇਆ ਤਾਂ, ਜਿਹੜੇ ਪਰਮਾਤਮਾ ਤੋਂ ਬਿਨਾਂ ਕਿਸੇ ਹੋਰ ਨੂੰ ਮੰਨਦੇ ਆ, ਪੂਜਦੇ, ਅੱਤ ਦਰਜੇ ਦੇ ਮੂਰਖ ਤੇ ਖੋਤੇ ਆ। ਇਸ ਕਰਕੇ ਭਾਈ ਆਪਣਾ, ਆਪਾਂ ਸਾਰੇ, ਬਾਣੀ ਦਾ ਗਿਆਨ ਸਾਰਿਆਂ ਵਾਸਤੇ ਹੈ, ਆਪਾਂ ਸਾਰੇ ਆਪਣਾ ਮੂਰਖਪਣ ਤੇ ਆਪਣਾ ਖੋਤਾਪਣ ਦੂਰ ਕਰੀਏ, ਇੱਕ ਪਰਮਾਤਮਾ ਤੇ ਟੇਕ ਰੱਖੀਏ ਬਸ। ਚਲੋ, ਇੰਨੇ ਪ੍ਰਮਾਣ ਕਾਫੀ ਹੈ। ਆਓ ਜਿਹੜੀ ਪੰਕਤੀ ਚੱਲ ਰਹੀ ਸੀ, ਤਿਆਗ ਸੁਆਮੀ ਆਣ ਕੋ ਚਿਤਵਤ, ਮੂੜ ਮੁਗਦ ਖਾਲ ਖਾਰ ਤੇ, ਕਾਗਰ ਨਾਵ ਲੰਘੇ ਕਤ ਸਾਗਰ।